ਅਮਰੀਕਾ ਦਾ ਕੈਲੀਫੋਰਨੀਆ ਸੂਬਾ ਹਰ ਸਾਲ ਭਾਰੀ ਗਰਮੀ ਦੇ ਕਾਰਨ ਜੰਗਲਾਤੀ ਅੱਗਾਂ ਦੀ ਮਾਰ ਝੇਲਦਾ ਹੈ, ਪਰ ਇਸ ਸਾਲ ਹਾਲਾਤ ਕੁਝ ਜ਼ਿਆਦਾ ਹੀ ਖਰਾਬ ਹਨ। 350 ਤੋਂ ਵੱਧ ਇਲਾਕਿਆਂ ਦੇ ਵਿੱਚ ਜੰਗਲਾਤੀ ਅੱਗਾਂ ਲੱਗੀਆਂ ਹੋਈਆਂ ਹਨ, ਜਿਨ੍ਹਾਂ ਵਿੱਚੋਂ 300 ਤੋਂ ਵੱਧ ਅੱਗਾਂ ਅਸਮਾਨੀ ਬਿਜਲੀ ਡਿੱਗਣ ਕਾਰਨ ਲੱਗੀਆਂ ਹਨ। ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਧਿਆਨ ਦੇਣ ਵਾਲੀ ਹੈ ਕਿ ਕੈਲੀਫੋਰਨੀਆ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ 11,000 ਅਸਮਾਨੀ ਬਿਜਲੀ ਪਿਛਲੇ ਦਿਨੀ ਡਿੱਗੀਆਂ ਸਨ, ਜਿਨ੍ਹਾਂ ਨੇ ਜੰਗਲਾਤੀ ਝਾੜੀਦਾਰ ਇਲਾਕਿਆਂ ਦੇ ਵਿੱਚ ਅੱਗਾਂ ਲਾਈਆਂ। ਸੂਬੇ ਦੇ ਵਿੱਚ ਲੱਗੀਆਂ ਇਹਨਾਂ ਜੰਗਲਾਤੀ ਅੱਗਾਂ ਦੀ ਮਾਰ ਹੇਠ 4,50,000 ਏਕੜ ਤੋਂ ਵੱਧ ਦਾ ਰਕਬਾ ਆਇਆ ਹੋਇਆ ਹੈ ਅਤੇ ਇਹਨਾਂ ਕਾਰਨ ਹੁਣ ਤੱਕ 4 ਲੋਕ ਮਾਰੇ ਜਾ ਚੁੱਕੇ ਹਨ, ਜਦਕਿ 33 ਜ਼ਖਮੀ ਹੋ ਗਏ ਨੇ। ਅੱਗਾਂ ਨਾਲ ਹਜ਼ਾਰਾਂ ਪਰਿਵਾਰ ਪ੍ਰਭਾਵਿਤ ਹੋਏ ਨੇ, ਕਈ ਘਰ ਤਬਾਹ ਹੋ ਚੁੱਕੇ ਨੇ ਅਤੇ ਸੂਬਾ ਸਰਕਾਰ ਵੱਲੋਂ ਸਟੇਟ ਆਫ ਐਮਰਜੈਂਸੀ ਦਾ ਐਲਾਨ ਵੀ ਕੀਤਾ ਜਾ ਚੁੱਕਿਆ ਹੈ। ਸੂਬਾ ਸਰਕਾਰ ਵੱਲੋਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਉਣ ਵਾਲੇ ਰਿਹਾਇਸ਼ੀ ਇਲਾਕਿਆਂ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਜਾ ਚੁੱਕੇ ਨੇ ਅਤੇ ਵੱਖ-ਵੱਖ ਥਾਵਾਂ ਉੱਤੇ ਇਵੈਕੂਏਸ਼ਨ ਸੈਂਟਰ ਵੀ ਸਥਾਪਿਤ ਕੀਤੇ ਗਏ ਨੇ, ਕਿਉਂਕਿ ਅੱਗ ਬੁਝਾਊ ਦਸਤੇ ਅਤੇ ਹੋਰ ਵੋਲੰਟੀਅਰ ਕੋਵਿਡ-19 ਦੀ ਮਹਾਮਾਰੀ ਦੌਰਾਨ ਵੀ ਆਪਣਾ ਫਰਜ਼ ਸਮਝ ਕੇ ਅੱਗਾਂ ਉੱਤੇ ਕਾਬੂ ਪਾਉਣ ਅਤੇ ਪ੍ਰਭਾਵਿਤ ਲੋਕਾਂ ਨੂੰ ਸਹਾਰਾ ਦੇਣ ਲਈ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਹਨ। ਇਸ ਲਈ ਸੂਬੇ ਦੇ ਗਵਰਨਰ ਗੈਵਿਨ ਨਿਊਸਮ ਨੇ ਨਾ ਸਿਰਫ ਉਹਨਾਂ ਦੀ ਸ਼ਲਾਘਾ ਕੀਤੀ, ਬਲਕਿ ਉਹਨਾਂ ਦਾ ਧੰਨਵਾਦ ਵੀ ਕੀਤਾ। So here at one of our emergency shelters that was brought up overnight because of some of the fires here in Northern California, 376 active fires throughout the state, unprecedented number of lightning strikes that occurred over a 72-hour period, 11,000 dry lightning strikes, particularly in Northern California. So here we are layering health protocols because of COVID with emergency protocols related to evacuees from wildfires, and no one does it better than the American Red Cross. Remarkable staff, volunteers that showed up moment's notice and are addressing both health concerns as well as privacy concerns and safety concerns. Really proud of the work they're doing. Off to see some other shelters nearby.